बचन बाबा अजीत सिंह जी महाराज दिल्ली दरबार तारीख 20 दिसंबर 1998। श्री गुरु नानक देव जी जी सर जी नवर जी परम सत्कार योग सात संग जी वाहेगुरु जी का खालसा वाहेगुरु जी की फतेह। सात संग जी हो दिलो कितनी प्रसन्नता हुई, मन कितना ही खिड़ गया जो शरीरिक पार आज दे दुखां दा साढ़े का साहब लै गया सा। एक रात गया तो कल रात वापस आया, पावे तुंद का कहना सी कि मैं तेन थोड़ा ट्रैफिक चलन नहीं देना, तो साढ़े मन भी उस दे अंदर सच्चे पातशाह के चरणों का प्यार उमड़ के आ रहा सी कि असी पुजना जरूर है। अजिहे समय अजिहियां घड़ियां अजे सुचे सुचजे खुशियां परे लंबे जिंदगी दे विच शादो नाजर ही पैदाइश लैंदे हन। संसारक खुशियां तां वधेरे उगण के आंदियां हन, लेकिन परमारथ भरियां खुशियां किसे कर्मां वालां दे हक दे विच ही हुंदियां हन। इस समां जो अजकल मैनू दरपेश आ रहा है, मैं इस पिछले समय दे विच कदी ना ए अचंभे देखे सन, ना ए कौतक देखे सन, ना इना हालात दी गहर गंभीरता नू कदे भी सोचा नहीं सी। इस बारे तकना ते की सी सोचा भी नहीं सी। असी जरूर बड़े प्यार सत्कार सुने सहाए कहे कहाए कन भरे भराए जरूर कह देने कि अकाल पुरख सब कुछ कर रहा है, लेकिन मैनू नहीं समझ आती कि असी इस नू किन्ना क अपने तजुर्बे विच लिया के देखा है। इस दरबार दे विच सेवा दा रौह बड़े दृढ़ समय तो चले आ रहा है, पर बड़ी बड़ी गंभीर हालात भी देखे हैं, समय भी टके हैं, लेकिन वो प्यार जिससे कि असी इस संसार दे विच आउन करके हकदार भी हुंदे हां, उस प्यार तो असी वंझ ही रह के टुर जांदे हां, गल्लां बड़ियां करदे हां, बड़े मिठे मिठे शब्द जोड़ के
ਅਸੀਂ ਆਪਣੀ ਜਿਹੜੀ ਬੋਲਣ ਸ਼ਕਤੀ ਹੈ ਉਸ ਨੂੰ ਅਵਾਰ ਅਵਾਰ ਕੇ ਦੂਸਰਿਆਂ ਨੂੰ ਦੱਸਦੇ ਹਾਂ ਕਿ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਪਿਆਰ ਇਹੋ ਜਿਹਾ ਹੋਇਆ ਕਰਦਾ ਹੈ। ਸੱਚੇ ਪਾਤਸ਼ਾਹ ਇਸ ਤਰ੍ਹਾਂ ਖਿੱਚ ਪਾਉਂਦੇ ਹਨ, ਸੱਚੇ ਪਾਤਸ਼ਾਹ ਇਸ ਤਰ੍ਹਾਂ ਸਿਰਾਂ ਦੇ ਉੱਤੇ ਹੱਥ ਰੱਖਦੇ ਹਨ ਔਰ ਇਸ ਤਰ੍ਹਾਂ ਭਵਜਲ ਤੋਂ ਪਾਰ ਕਰਾ ਦਿੰਦੇ ਹਨ ਔਰ ਇਸ ਤਰ੍ਹਾਂ ਸਾਨੂੰ ਹਰ ਸਮੇਂ ਦੀ ਕਠਿਨਾਈ ਤੋਂ ਬਚਾ ਕੇ ਇੱਕ ਪਾਸੇ ਹੱਥ ਫੜ ਕੇ ਕਰ ਦਿੰਦੇ ਹਨ। ਮਿਸਾਲਾਂ ਅਸੀਂ ਜ਼ਰੂਰ ਦੇ ਸਕਦੇ ਹਾਂ। ਇੱਕ ਛੋਟੀ ਜਿਹੀ ਮਿਸਾਲ ਜਿਹੜੀ ਅਸੀਂ ਹਰ ਇੱਕ ਪ੍ਰਾਣੀ ਦਰਪੇਸ਼ ਕਰਦਾ ਹੈ, ਬੱਚਾ ਛੋਟਾ ਉਂਗਲੀ ਲੱਗਾ ਹੋਇਆ ਮਾਤਾ ਪਿਤਾ ਦੀ, ਕਿਤੇ ਕੋਈ ਔਕੜ ਪੇਸ਼ ਆਉਂਦੀ ਹੈ ਤੇ ਚਾਹੇ ਮਾਂ ਹੈ ਚਾਹੇ ਬਾਪ ਹੈ, ਉਸ ਬੱਚੇ ਨੂੰ ਉਸ ਔਕੜ ਤੋਂ ਬਚਾਉਣ ਦੀ ਖਾਤਰ ਹਰ ਸੁਚੱਜਾ ਸਾਧਨ ਕਰਕੇ ਉਸ ਬੱਚੇ ਨੂੰ ਬਚਾ ਲੈਂਦੇ ਹਨ। ਲੇਕਿਨ ਇਹ ਜਿਹੜਾ ਸਾਧਨ ਹੈ ਇਸ ਦੀ ਪਿਆਰ ਦੀ ਹਾਈਟ, ਇਸ ਦਾ ਸਵਪਨ, ਇਸ ਦੀ ਸੁਚੱਜਤਾ, ਇਸ ਦਾ ਪਿਆਰ ਭਰਿਆ ਸ਼ਿੰਗਾਰ ਉੱਥੋਂ ਤੱਕ ਨਹੀਂ ਪਹੁੰਚ ਸਕਦਾ ਜਿਹੜਾ ਕਿ ਅਕਾਲ ਪੁਰਖ ਦੇ ਤੁਰੋਂ ਮਿਲਦਾ ਹੈ। ਅਸੀਂ ਤਾਂ ਕੇਵਲ ਬਿਆਨ ਵੀ ਟੁੱਟੇ ਫੁੱਟੇ ਲਫ਼ਜ਼ਾਂ ਚ ਕਰ ਸਕਦੇ ਹਾਂ, ਲੇਕਿਨ ਉਹ ਜਿਹੜੀ ਬਿਆਨ ਹੈ ਟੁੱਟੇ ਫੁੱਟੇ ਲਫ਼ਜ਼ਾਂ ਦੀ ਵੀ ਹੈ, ਉਹਦੇ ਵਿੱਚ ਵੀ ਇਤਨਾ ਕੁ ਪਿਆਰ ਦਿਸਦਾ ਹੈ, ਇਤਨਾ ਕੁ ਉਹਨਾਂ ਦੇ ਚਰਨਾਂ ਦੇ ਨਾਲ ਜੋੜਵਾਂ ਰੰਗ ਦਿਸਦਾ ਹੈ ਜਿਸਦਾ ਅੰਦਾਜ਼ ਹੀ ਕੋਈ ਨਹੀਂ। ਉਹ ਰੰਗ ਕਿਸ ਪ੍ਰਕਾਰ ਦਾ ਹੈ ਤੁਹਾਨੂੰ ਆਪਣੀ ਸੁੱਧ ਬੁੱਧ ਨਹੀਂ ਹੋਇਆ ਕਰਦੀ, ਤੁਹਾਨੂੰ ਕੇਵਲ ਇੰਨਾ ਕੁਝ ਹੀ ਦਿਸਦਾ ਹੈ ਕਿ ਸਾਨੂੰ ਕਿਸੇ ਆਪਣੇ ਇੰਨੇ ਨਿੱਘ ਦੇ ਵਿੱਚ ਰੱਖਿਆ ਹੋਇਆ ਹੈ ਕਿ ਜਿਸ ਦੇ ਵਿੱਚੋਂ ਨਿਕਲਣ ਨੂੰ ਦਿਲ ਨਹੀਂ ਕਰਦਾ। ਉਹ ਨਿੱਘ ਕਿਵੇਂ ਮਿਲਦਾ ਹੈ? ਆਪਾਂ ਯਤਨ ਸਾਰੇ ਕਰ ਰਹੇ ਹਾਂ ਪਰ ਆਪਾਂ ਨੇ ਇਸ ਯਤਨ ਦੇ ਵਿੱਚ ਸਫਲ ਵੀ ਹੋਣਾ ਹੈ। ਆਪਾਂ ਜੇ ਇਸ ਨਿੱਘ ਨੂੰ ਡਿਸਕਸ ਕਰਨਾ ਹੈ ਤੇ ਇਸ ਨਿੱਘ ਦਾ ਅਸੀਂ ਆਪਣੇ ਉੱਪਰ ਅਸਰ ਵੀ ਜ਼ਰੂਰ ਨਿਚੋੜਨਾ ਹੈ। ਉਹ ਨਿੱਘ ਇਸ ਪ੍ਰਕਾਰ ਦਾ ਹੋਇਆ ਕਰਦਾ ਹੈ ਕਿ ਜੋ ਆਤਮਾ ਹੈ ਜਿਵੇਂ ਪਿਆਰ ਦੇ ਵਿੱਚ ਭਾਵੇਂ ਕੋਈ ਬੋਲ ਸਕਦਾ ਹੈ ਭਾਵੇਂ ਕੋਈ ਐਕਸਪ੍ਰੈਸ ਕਰ ਸਕਦਾ ਹੈ, ਲੇਕਿਨ ਉਸ ਥਿੰਕ ਦੇ ਵਿੱਚ ਨਾ ਉਹ ਬੋਲ ਸਕਦਾ ਹੈ ਤੇ ਨਾ ਐਕਸਪ੍ਰੈਸ ਕਰਦਾ ਹੈ, ਬਿਟ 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 ਟੱਕੀ ਜਾ ਰਿਹਾ ਹੈ। ਉਹ ਜਿਹੜਾ ਬਿਟ ਬਿਟ ਤੱਕਣਾ ਹੈ ਤੇ ਇਸ ਨੂੰ ਰਿਸਪੋਂਸ ਤਾਂ ਮਿਲਣਾ ਹੈ, ਉਹ ਅਜਿਹੀ ਅਵਸਥਾ ਲੈ ਆਉਂਦਾ ਹੈ ਜਿਸ ਨਾਲ ਕਿ ਤੱਕਣ ਵਾਲੇ ਦੋਨਾਂ ਬੰਨਿਓ ਪਿਆਰ ਜਿਹੜੀ ਅਵਸਥਾ ਹੈ
उसका एक सार हो जाता है ते ओ लेन देन हो जाता है ते उसनू असी कह दिने हां नानक नदरी नदर निहाल। कितना सुखाला है गली बातें, कितना सुखाला है, लेकिन गली बाती शौ नहीं पाया जाता। गली बाती ए अवस्था लियाई नहीं जाती, ये केवल अवस्था जिहड़ी है इस सिमरन नाल ही आउंदी है। सिमरन जिस वेले असीं करना है, सिमरन सिमरन दी घाटी ते असीं चढ़ना है, उस राह ते चलना है, साडे जिहड़े मन दी अवस्था दी एकाग्रता है उसका जोड़ जो मेल है ओ बड़े धीरे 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 सच्चे पातशाह दे चरणां नाल जुड़ता है ते टुट जांदा है। जुड़न नूं कुछ समां लगदा है, टुटण दा पता ही नहीं लगदा कि किस वेले टुट के ये आत्मा किथे किथे खिलरी हुई हुंदी है। जिन्नी देर तक ये अवस्था जो चटकिया बच्ची खिलर के सारे ब्रह्मांड शहर करके वापस आ जाती है, उसनों भी इकट्ठा करना मेरी समझ में तो आसान काम नहीं है। लेकिन जे अकाल पुरख की मेहर होवे, उन्हां दे प्यार दे सदका, उन्हां दे रहम दे सदका और थोड़ियां जोदड़ियां दे सदका और थोड़ी निम्रता दे सदका और थोड़ा अतुट प्यार अपना जीवन जिहड़ा है उसनूं भी कुर्बान करके जो प्यार तुसीं हासिल करना है वह थानूं इमदाद दे जांदा है। यह इमदाद समय तो मन दे विच एक अवस्था बन के बनी हुई है कि जिहड़ी अजीत दरबार दी संगत है सच्चे पातशाह वो थोड़े चरणों के पौरे हो। यह नहीं पता क्यों जुड़ी हुई है, यह नहीं पता मेरा इन्हां नाल की संबंध है, यह नहीं पता मैं इन्हां नूं की समझदा ते मैनूं की समझदे हन, लेकिन मेरे मन दी जिहड़ी अवस्था है यह जरूर सुधे सुधे किसी गिनती गिनती के मैथमेटिकली कदा कोई भी यदा सोल्यूशन नहीं है, यदि कोई गिनती मिनती नहीं दिसती, केवल एक लहर बन गई है। वो जी लहर है उस लहर के सदका यह प्यार अंदरों उठता है, ये अंदरों उठिया प्यार जिहड़ा है सच्चे पातशाह के चरणों च जा विराजमान हुंदा है। बहुत दफा बहुत दफा बहुत दफा और बेमुहार बगैर किसी यत्न किए भी नहीं सिद्धियां बेनतियां शुरू हो जांदियां कि पातशाह ये जिहड़ी संगत जीत दरबार की है इसनों अपने चरणों नाल जोड़ लो, इसनों अपने चरणों नाल जोड़ लो, इसनों अपने चरणों नाल प्यार बख्शो, इस नूं दर्शा दिओ कि तुसी कौन हो। हो सकता असीं उन्हां दे नाल रहे हुए, हो सकता असीं उन्हां नूं तक्या होवे, हो सकता है साडा जीवन उन्हां दे अंडर किसी न किसी अवस्था दे विच विचरिया होवे, लेकिन जिस प्रकार आम जीवन जो असीं भुगतान कर रहे हां 84 लाख दिया जूना जो असि भुगतान कर रहे हैं वो एवें किवें विचरदियां ही चलिया जा रही है, किसी याद तो नहीं होंगी ना, ये याद नहीं होंगी। देखो पिछला इंस्टेंस याद भी किवें हो सकता है, मुश्किल जी गल है, लेकिन फिर गुरबाणी अंदर जिसे जन आए सोई जन जाने, जिसनू वो
ਆਪ ਜਨਾਉਂਦੇ ਹਨ ਕਿਉਂ ਉਹਨਾਂ ਤੋਂ ਜਦ ਤੋਂ ਰਾਈਟ ਫਰੋਮ ਦੀ ਇਨਸੈਪਸ਼ਨ ਆਫ ਦਿਸ ਵਰਲਡ ਜਦ ਤੋਂ ਸੰਸਾਰ ਬਣਾਇਆ ਗਿਆ ਹੈ ਰਚਿਆ ਗਿਆ ਹੈ ਉਤੋਂ ਹੀ ਉਹਨਾਂ ਨੂੰ ਸਭ ਟਾਈਮ ਦੁਆਰਾ ਖਬਰ ਹੈ ਟਾਈਮ ਇੱਕ ਫੈਕਟਰ ਅਜਿਹਾ ਹੈ ਜਿਹੜਾ ਹਰ ਗਿਣਤੀ ਮਿੰਤੀ ਦੀ ਉਦਾਰਤਾ ਆਪਣੇ ਰੂਲਸ ਅੰਦਰ ਰੱਖ ਰਿਹਾ ਹੈ ਜੇ ਟਾਈਮ ਰੱਖ ਰਿਹਾ ਹੈ ਤੇ ਟਾਈਮ ਦੇ ਉਹ ਮਾਲਕ ਹਨ ਜੇ ਟਾਈਮ ਦੇ ਉਹ ਮਾਲਕ ਹਨ ਤੇ ਉਹਨਾਂ ਨੂੰ ਸਾਡੇ ਸਭ ਬਾਰੇ ਪਤਾ ਹੈ ਵੀ ਇਹ ਕੌਣ ਹਨ ਜੇ ਇਹ ਬੇਨਤੀਆਂ ਜੋਦੜੀਆਂ ਸੁਤੇ ਸੁਤੇ ਹੋ ਰਹੀਆਂ ਹਨ ਤੇ ਅਸੀਂ ਅੰਦਾਜ਼ਾ ਹੀ ਲਗਾ ਸਕਦੇ ਹਾਂ ਭਾਵੇਂ ਲੋਕ ਕਹਿਣ ਕਿ ਅਸੀਂ ਬੜੀ ਦ੍ਰਿੜਤਾ ਨਾਲ ਕਹਿ ਸਕਦੇ ਹਾਂ ਲੇਕਿਨ ਕਾਲ ਪੁਰਖ ਦੇ ਅੱਗੇ ਕਦੀ ਵੀ ਕੋਈ ਦ੍ਰਿੜਤਾ ਦਾ ਕਾਰਨ ਨਹੀਂ ਚੱਲਦਾ ਉਹਨਾਂ ਦੇ ਆਪਣੇ ਰੰਗ ਆਪਣੇ ਹਨ ਉਹਨਾਂ ਦੇ ਆਪਣੇ ਸੁੰਦਰ ਸੁੰਦਰ ਰੰਗ ਵਿਚਰਨ ਸਭ ਉਹਨਾਂ ਦੇ ਆਪਣੇ ਨਰਾਲੇ ਹਨ ਫਕੀਰ ਨੂੰ ਨਹੀਂ ਕੋਈ ਪਾ ਸਕਦਾ ਫਕੀਰ ਨੂੰ ਨਹੀਂ ਕੋਈ ਪਾ ਸਕਦਾ ਫਕੀਰ ਨੂੰ ਨਹੀਂ ਕੋਈ ਬਣ ਸਕਦਾ ਤੇ ਉੱਥੇ ਅਕਾਲ ਪੁਰਖ ਆਪ ਹਨ ਉਹਨਾਂ ਨੂੰ ਕਿਤੋਂ ਬੰਨਿਆ ਜਾਵੇ ਅੰਦਾਜ਼ੇ ਸਾਬਤ ਕੀ ਇਹ ਕਿਹਾ ਜਾ ਸਕਦਾ ਹੈ ਕਿ ਤੁਸੀਂ ਜਿਵੇਂ ਆਪਾਂ ਪਿਛਲੇ ਦਰਬਾਰ ਦੇ ਵਿੱਚ ਵੀ ਕਿਹਾ ਸੀ ਕਿ ਮੈਨੂੰ ਏਦਾਂ ਲੱਗਦਾ ਜਿੱਦਾਂ ਤੁਸੀਂ ਮੇਰੇ ਆਪਣੇ ਹੋ ਮੈਨੂੰ ਐਵੇਂ ਜਿੱਕਣ ਲੱਗਦਾ ਹੈ ਜਿਵੇਂ ਤੁਸੀਂ ਮੇਰੇ ਸਰੀਰ ਦੇ ਰੋਮ ਹੋ ਮੈਂ ਤੁਹਾਡੇ ਰਾਹੀਂ ਸਾਹ ਲੈ ਰਿਹਾ ਜੇ ਇਹ ਲੱਗਦਾ ਹੈ ਜੇ ਚੀਜ਼ ਹੋ ਰਹੀ ਹੈ ਤਾਂ ਤੁਸੀਂ ਮੇਰੇ ਆਪਣੇ ਅਵਸ਼ ਹੋ ਜੇ ਤੁਸੀਂ ਮੇਰੇ ਆਪਣੇ ਅਵਸ਼ ਹੋ ਤਾਂ ਤੁਹਾਡਾ ਪਿਆਰ ਵੀ ਮੇਰੇ ਨਾਲ ਅਜਿਹਾ ਨਿੱਘ ਭਰਿਆ ਹੋਣਾ ਚਾਹੀਦਾ ਹੈ ਜਿਸ ਤੱਕ ਇਹ ਪਿਆਰ ਨਹੀਂ ਕੀਤਾ ਜਾ ਸਕਦਾ ਦੋ ਪ੍ਰੇਮੀ ਜਿਸ ਵੇਲੇ ਆਮਣੇ ਸਾਹਮਣੇ ਹੁੰਦੇ ਹਨ ਚਾਹੇ ਕੁਛ ਵਾਰਤਾਲਾਪ ਕਰਨ ਚਾਹੇ ਨਾ ਕਰਨ ਜਦ ਅੱਖਾਂ ਚਾਰ ਹੁੰਦੀਆਂ ਹਨ ਉਹਨਾਂ ਦੋਨਾਂ ਦੇ ਸਰੀਰਾਂ ਦੇ ਅੰਦਰ ਵਸਤੀ ਜਿਹੜੀ ਆਤਮਾ ਹਨ ਦੋਨੋਂ ਪਾਸੇ ਉਹਨਾਂ ਚ ਇੰਨੀ ਵਾਰਮਥ ਆ ਜਾਂਦੀ ਹੈ ਇੰਨਾ ਨਿੱਘ ਆ ਜਾਂਦਾ ਹੈ ਕਿ ਉਹ ਕੇਵਲ ਤੱਕਦੇ ਹੀ ਰਹਿ ਜਾਂਦੇ ਹਨ ਉਹ ਗੱਲ ਨਹੀਂ ਕਰ ਸਕਦੇ ਉਹਨਾਂ ਨੂੰ ਇੱਕ ਗੀਆਂ ਬਣ ਜਾਂਦੀਆਂ ਹਨ ਔਰ ਉਸ ਪਿਆਰ ਦੇ ਵਿੱਚ ਇਸ ਤਰ੍ਹਾਂ ਅਲਿਪਤ ਹੋ ਜਾਂਦੇ ਹਨ ਕਿ ਉਸ ਤੋਂ ਇੱਧਰ ਉੱਧਰ ਹੋਣਾ ਨਹੀਂ ਮੰਗਦੇ ਲੇਕਿਨ ਇਹ ਬਹੁਤੀ ਦੇਰ ਅਕਾਲ ਪੁਰਖ ਨੂੰ ਮਨਜ਼ੂਰ ਨਹੀਂ ਹੋਇਆ ਕਰਦਾ ਜੇ ਨਹੀਂ ਮਨਜ਼ੂਰ ਹੋਇਆ ਕਰਦਾ ਕੋਈ ਨਾ ਕੋਈ ਭੰਨ ਜ਼ਰੂਰ ਵਿੱਚ ਪਾ ਦਿੰਦੇ ਤੇ ਅਸੀਂ ਲੋਕ ਤੜਫਦੇ ਹੀ ਰਹਿ ਜਾਂਦੇ ਹੁਣ ਇਹ ਜਿਹੜੀ ਅਵਸਥਾ ਹੈ ਹੋ ਗਈ ਕੁਦਰਤ ਨਾਲ ਹੋ ਗਈ ਸਾਡੇ ਪਿਛਲੇ ਪਿਆਰ ਬੰਧਨ ਜਿਹੜੇ ਹਨ ਸੰਸਕਾਰ ਹਨ ਉਹਨਾਂ ਨਾਲ ਹੋ ਗਈ ਲੇਕਿਨ ਅਸੀਂ ਇਸ ਅਵਸਥਾ ਦੇ ਵਿੱਚ ਜਿਸ ਦੇ ਵਿੱਚ ਅਸੀਂ ਚੱਲ ਰਹੇ ਹਾਂ ਅਸੀਂ ਇਸ ਅਵਸਥਾ ਵਿੱਚ ਉਸਨੂੰ ਕਿਸ ਤਰ੍ਹਾਂ ਬੰਨਣਾ ਹੈ ਸਾਖੀਆਂ ਸੁਣਾ ਕੇ ਨਹੀਂ ਬੰਨਣਾ ਭਗਤਾਂ ਦੀਆਂ ਗੱਲਾਂ ਕਰਕੇ ਨਹੀਂ ਬੰਨਣਾ ਦੇਵ ਲੋਕ ਦੀ ਕਥਾ ਸੁਣਾ ਕੇ ਨਹੀਂ ਬੰਨਣਾ ਉਹਨਾਂ ਦੇ ਵਿਚਰਨ ਦੱਸ ਕੇ ਨਹੀਂ ਬੰਨਣਾ ਇਹ ਤਾਂ ਤਦ ਹੀ ਬੰਨ ਹੋ ਸਕਦਾ ਹੜ ਜਿਸ ਵੇਲੇ ਕਿ ਤੁਹਾਡੀ ਜਿਹੜੀ ਆਤਮਾ ਹੈ ਉਹ ਸਿਮਰਨ ਦੇ ਵਿੱਚ ਇਤਨੀ ਬਲਵਾਨ ਹੋ ਜਾਏ ਇਤਨੀ ਬਲਵਾਨ ਹੋ ਜਾਵੇ ਕਿ ਜੇਕਰ ਉਸਦੇ ਨਾਲੋਂ ਕਈ ਲੱਖ ਗੁਣਾ ਜ਼ਿਆਦਾ ਜ਼ੋਰ ਦੇ ਨਾਲ ਪਿਆਰ ਦਾ ਹੜ ਆ ਰਿਹਾ ਹੈ ਤੇ ਉਸਨੂੰ ਵੀ ਰੋਕ ਸਕੇ ਇਹ ਤਦ ਹੋ ਸਕਦਾ ਹੈ ਅੱਜ ਸੰਸਾਰ ਤੇ ਕਿੰਨੀਆਂ ਸੁਭਾਵਾਂ ਲੱਗ ਰਹੀਆਂ ਹਨ
कितने सत्संग हो रहे हैं, केवल साखिया, केवल साखिया, केवल साखिया, उनके बगैर कुछ चीजें नहीं। जिथे ये प्रैक्टिकल एस्पेक्ट आ जानी है, वो गुरु कर दी नजर दे थले सवा आ जानी है, और उस सवा दे जिहड़े पात्र हन विचरण वाले जिहड़े, उस सवा दे विच जिन्निया भी रूहां हन प्रेमी हन, उन्हां ते एक ऐसा दुर्लभ प्यार और प्रकाश और निघ भरिया समा मिलना है उन्होंने, जिन्हों तो उस निघ की जिहड़ी है ड्यूरेशन है उसनु बता सकते हैं, उस निघ बारे जोदड़िया करके अपने उस निघ नु देर पार देरी तक निभाने की कोशिश कर सकते हैं। अपा पिछले हफ्ते कुछ तालमेल किया सी, ऐसा हफ्ते अपन बधेरे कर रहे हैं, इस तो अगां चल के होर बधेरे करांगे। जिवे जिवे हुक्म तिवे तिव कार, जिवे जिवे अकाल पुरख दे हुक्म आउंदे जाणगे, अपां उस नाल राही लंघदे चले जावांगे। असी ये नहीं देखना कि राह दे विच कंडे हन, असी ये नहीं देखना कि ये राह मोकले हन या फसमे हन पीड़े हन, असी ये नहीं देखना कि इत्थे की सानू अगे दुख मिलने हैं ते की सुख मिलने हैं। असी ते हुक्म दी पालना करनी है, जेड़ा बंदा हुक्म दा बन गया वो कदे काट विच नहीं रहा, चाहे किसी किस्म का भी वो हुक्म दी अवस्था है। रात कुछ समा बनिया सी किते उथे वार्तालाप कुछ ऐसा शुरू हो गया, जब असी कह सकते बड़े तालीम याफ्ता भी लोग बैठे सन, वो भी अपने आर्गूमेंट्स दे रहे सन, सब कुछ जो कुछ उन्होंने नॉलेज विषय पद तो वह पेश कर रहे सन, लेकिन उन्हें सारिया अवस्थाओं का जो 15-20 मिनट की डिस्कशन सी, एक ही उत्तर मिलिया कि तुसी अपने आप नूं पछाणिया नहीं, तुसी कौन हो, तुसी तुहानूं अपनी ड्यूटी दा ही नहीं पता, तो तुसी इह की डिस्कस करना है। वो कुदरत करके मां सी, दुबदा च फसी हुई सी, प्यार आ गया, तारा हिल गई, उसनु एक शब्द कहा गया कि बीबी तू तो ममता की पंड है, ममता तो बिना तेरे विच कुछ भी नहीं है, तू तो मिट्टी ढेर है, ममता ही है तेरे चाहिए, तेरी मिट्टी तेरी गल भी जाएगी, टल भी जाएगी, सड़ भी जाएगी, जिधर बह जाएगी, लेकिन उस मिट्टी के विच ममता जरूर रहेगी, उसके विच अनुकूल जरूर फुटते रहेंगे। जब समझ आई उसका जीवन ही पलट गया। सो ये जो सत्संग होया करते हैं, जिस तरह आप विचरण सत्संगों के विच करते हैं, इन्हां दे विच कोई ऐसा सवाल दरपेश हो जाता है, महाराज गुरु नानक साहब कोई ना कोई ऐसी घटना दरपेश कर देंदे हन जिन्हां विचों कोई बहुत सारे समझ आ जाती है। अज दे सत्संग दे विच बहुत बड़ी एक समझ वाली घटना यह हुई है कि साढ़े एक बंदा
ਜਿਹੜਾ ਕਿ ਬਹੁਤ ਦਰਬਾਰ ਦੇ ਨਜ਼ਦੀਕ ਸੀ, ਉਹਦਾ ਨਾਮ ਬਖਸ਼ੀ ਹੈ। ਉਸਨੇ ਗਲਤ ਕੰਮ ਕੀਤੇ, ਉਹ ਕਿਤੇ ਪਤਾ ਲੱਗ ਗਿਆ, ਫੜ ਲਿਆ, ਭਾਈ ਤੂੰ ਕੀ ਕਰ ਰਿਹਾ? ਨਹੀਂ ਜੀ, ਨਹੀਂ ਜੀ, ਨਹੀਂ ਜੀ। ਉਹ ਕਿੱਦਾਂ ਕਹਿੰਦੇ ਅਪਰਾਧੀ ਦੂਣਾ ਨਿਵੇਂ, ਜਿਹੜੇ ਚੋਰ ਹੋਇਆ ਕਰਦੇ ਹਨ, ਯਾਰੀਆਂ ਵਿੱਚ ਜ਼ਿਆਦਾ ਰਹਿੰਦੇ ਹਨ, ਉਹਨਾਂ ਨੂੰ ਕਸਮਾਂ ਵੀ ਬੜੀਆਂ ਕਹਾਣੀਆਂ ਆਉਂਦੀਆਂ, ਅਸਲੀਅਤ ਨਹੀਂ ਦੱਸਦੇ। ਅੱਜ ਸਤਿਗੁਰਾਂ ਨੇ ਉਸ ਨੂੰ ਉਹ ਪਾਂਡਾ ਜਿਹੜਾ ਕਹਿੰਦਾ ਸੀ ਕਿ ਮੈਂ ਸਭ ਕੁਛ ਕਰ ਦਿੰਦਾ, ਅੱਜ ਖਾਲੀ ਪਾਂਡਾ ਕਰਕੇ ਤੋੜ ਦਿੱਤਾ ਦਰਬਾਰ ਤੋਂ, ਇਹ ਏਦਾਂ ਸੁਣ ਦਿੱਤਾ ਬਾਹਰ ਕਰਕੇ। ਜਿਸ ਵੇਲੇ ਅਕਾਲ ਪੁਰਖ ਨੂੰ ਸਾਡੇ ਕਿਸੇ ਦੀ ਵੀ ਹੰਕਾਰ ਦੇ ਅਵਸਥਾ ਦੇ ਨਾਲ ਪਿਆਰ ਨਹੀਂ ਹੈ, ਅਸੀਂ ਉਸ ਹੰਕਾਰ ਵਾਲੀ ਅਵਸਥਾ ਚ ਜਾਈਏ ਕਿਉਂ? ਅਸੀਂ ਕਿਉਂ ਨਾ ਪਿਆਰ ਨਿਮਰਤਾ ਦੀ ਅਵਸਥਾ ਧਾਰਨ ਕਰੀਏ? ਅਸੀਂ ਕਿਉਂ ਨਾ ਡਿੱਗ ਲਈਏ ਦੂਸਰੇ ਦੇ ਪਿਆਰ ਦਾ? ਜੀਵਨ ਤੇ ਦੁਬਾਰਾ ਨਹੀਂ ਆਉਣਾ, ਜੇ ਦੁਬਾਰਾ ਨਹੀਂ ਆਉਣਾ ਤੇ ਨਿੱਗ ਵੀ ਦੁਬਾਰਾ ਨਹੀਂ ਮਿਲਣਾ। ਤੁਸੀਂ ਜਿਸ ਵੇਲੇ ਇਤਿਹਾਸ, ਜੀਵਨ ਇਤਿਹਾਸ ਪੜ੍ਹਦੇ ਹੋ, ਜਿਸ ਵੇਲੇ ਗੁਰਬਾਣੀ ਬਾਰੇ ਜੋ ਸਾਹਿਬਾਂ ਨੇ ਦਰਸਾਈ ਹੋਈ ਹੈ, ਜਦ ਉਹਨਾਂ ਨੇ ਗਿਣਤੀਆਂ ਦੱਸੀਆਂ ਕਿ ਇੱਦਾਂ ਦੀਆਂ ਲੱਖਾਂ ਹੀ ਹੋਰ ਹੈ, ਕਰੋੜਾਂ ਹੀ ਹੋਰ ਹੈ, ਤਾਂ ਉਹਨੂੰ ਅੰਦਾਜ਼ ਨਹੀਂ ਲਾ ਸਕਦੇ। ਤੇ ਸਾਡੇ ਜਿਹੜੀਆਂ ਰੂਹਾਂ ਜਿਹੜੀਆਂ ਹਨ ਜੋ ਦਿਸ ਨਹੀਂ ਰਹੀਆਂ, ਅਰਬਾਂ ਦੀ ਤਾਦਾਦ ਦੇ ਵਿੱਚ ਇੱਧਰ ਉੱਧਰ ਘੁੰਮ ਰਹੀਆਂ ਔਰ ਆਪਣਾ ਉਹ ਕੰਮ ਕਰ ਰਹੀਆਂ, ਪਰ ਉਹਨਾਂ ਰੂਹਾਂ ਦੇ ਵਿੱਚ ਅਜਿਹੀ ਅਵਸਥਾ ਵਾਲੀਆਂ ਵੀ ਰੂਹਾਂ ਹਨ ਜਿਹੜੀਆਂ ਪਿਆਰ ਭਰੀਆਂ ਹਨ। ਜੇ ਕਿਤੇ ਤੁਸੀਂ ਉਹਨਾਂ ਦੇ ਟਕਰਾਓ ਵਿੱਚ ਆ ਜਾਓ, ਜਿਵੇਂ ਤੁਸੀਂ ਆਪ ਜੀ ਨੂੰ ਇੱਥੇ ਦੱਸਿਆ ਜਾਂਦਾ ਹੈ ਕਿ ਤੁਸੀਂ ਸਿਮਰਨ ਕਰੋ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਧਿਆਨ ਕਰਕੇ ਸਿਮਰਨ ਕਰੋ, ਕਿਤੇ ਉਹ ਰੂਹ ਦਾ ਕਿਤੇ ਟਕਰਾਓ ਆ ਜਾਏ ਤੇ ਤੁਹਾਡਾ ਜੀਵਨ ਸਫਲ ਹੋ ਗਿਆ। ਤੁਹਾਡੇ ਜੀਵਨ ਨਹੀਂ ਸਫਲ ਹੋਇਆ, ਅਸੀਂ ਵੀ ਜੇ ਤੁਹਾਡੇ ਸੇਵਾਦਾਰ, ਸਾਡਾ ਜੀਵਨ ਵੀ ਸਫਲ ਹੋ ਜਾਂਦਾ ਹੈ। ਕਿਉਂ ਹੋ ਜਾਂਦਾ ਹੈ? ਕਿ ਤੁਹਾਡੇ ਜਿਹੜੀ ਬੰਦ ਦੀ ਖੁਸ਼ੀ ਹੈ, ਉਹਦੀ ਜਿਹੜੀ ਲਹਿਰ ਹੈ, ਉਸ ਜਿਹੜੀ ਵਾਈਬਰੇਸ਼ਨ ਹੈ, ਧੜਕ ਹੈ, ਉਹ ਸਾਡੇ ਤੱਕ ਵੀ ਅਵਸ਼ ਪਹੁੰਚਣੀ ਹੈ। ਅੱਜ ਦਾ ਆਪ ਜੀ ਨੂੰ ਜੋ ਕੁਛ ਹੁਕਮ ਸੀ ਮੈਂ ਉਦਾਹਰਤਾ ਦੇ ਬੈਠਾ। ਮੈਨੂੰ ਨਹੀਂ ਪਤਾ ਤੁਸੀਂ ਉਸ ਅਵਸਥਾ ਨੂੰ ਗ੍ਰਹਿਣ ਕੀਤਾ ਕਿ ਨਹੀਂ ਕੀਤਾ, ਲੇਕਿਨ ਮੈਂ ਆਪ ਜੀ ਨੂੰ ਉਹ ਅਵਸਥਾ ਦੇ ਬੈਠਾ। ਪਰ ਤੁਸੀਂ ਪਿਛਲੇ ਹਫ਼ਤੇ ਨਾਲੋਂ ਇਸ ਹਫ਼ਤੇ ਜਿਵੇਂ ਬਿਹਤਰ ਹੋ, ਮੈਂ ਚਾਹਾਂਗਾ ਕਿ ਤੁਸੀਂ 24 ਤਰੀਕ ਨੂੰ ਇਸ ਤੋਂ ਵੀ ਨਿਖਰ ਕੇ ਆਓ ਮੇਰੇ ਪਾਸ। ਕਿਉਂ? ਮੇਰੀ ਰੂਹ ਦੀ ਖੁਸ਼ੀ ਦੀ ਅੰਦਾਜ਼ ਕੋਈ ਨਹੀਂ ਹੈ ਉਸ ਦਿਨ। ਇਹ ਨਹੀਂ ਕਿ ਮੇਰਾ ਜਨਮ ਦਿਨ ਹੈ, ਇਹ ਨਹੀਂ ਕਿ ਮੈਂ ਤੋਹਫ਼ੇ ਇਕੱਠੇ ਕਰ ਰਿਹਾ ਹਾਂ, ਇਹ ਨਹੀਂ ਕਿ ਮੈਂ ਆਪ ਜੀ ਨੂੰ ਦਰਸ਼ਨ ਕਰ ਰਿਹਾ। ਇਸ ਕਰਕੇ ਕਿ ਸਾਹਿਬਾਨ ਨੇ ਆਪ ਜੀ ਨੂੰ ਜਦ ਇਸ ਦਰਬਾਰ ਅੰਦਰ ਭੇਜਣਾ ਹੈ ਤੇ ਇੱਥੇ ਸਭ ਤੋਂ ਵੱਡਾ ਰੰਗ ਦਸ਼ਮੇਸ਼ ਪਿਤਾ ਦੀ ਹੋਂਦ ਦਾ ਹੋਣਾ ਹੈ। ਉਹਨਾਂ ਦਾ ਵੀ ਅਸੀਂ ਉਸੇ ਦਿਨ ਅਸੀਂ ਮਨਾ ਰਹੇ ਹਾਂ। ਜਦ ਅਸੀਂ ਉਹਨਾਂ ਦਾ ਉਸੇ ਦਿਨ ਮਨਾ ਰਹੇ ਹਾਂ ਤੇ ਉਹਨਾਂ ਦੀ ਹੋਂਦ ਅਵਸ਼ ਹੈ। ਜੇ ਅਸੀਂ ਪਿਆਰ ਨਾਲ ਆ ਗਏ ਤੇ ਸਾਡਾ ਟਕਰਾਓ ਜ਼ਰੂਰ ਹੋਣਾ ਹੈ, ਸਾਡੇ ਤੇ ਨਜ਼ਰ ਜ਼ਰੂਰ ਪੈਣੀ ਹੈ। ਜੇ ਸਾਡੇ ਤੇ ਨਜ਼ਰ ਜ਼ਰੂਰ ਪੈਣੀ ਹੈ ਤੇ ਅਸੀਂ ਤਰ ਗਏ, ਅਸੀਂ ਵਾਹਵਾ, ਅਸੀਂ ਵਾਹਵਾ। ਪਰ ਇਹ ਗਰੰਟੀ ਹੈ ਫਿਰ ਕਿ ਇਹ ਜਿਹੜੇ ਮਹਿਲ ਸੱਚੇ ਸਤਿਗੁਰਾਂ ਦੇ ਹਨ, ਤੁਹਾਡੇ ਵਾਸਤੇ ਉਹਨਾਂ ਨੂੰ ਬਣਾਏ ਹਨ, ਇਹਨਾਂ ਚ ਬੈਠ ਕੇ ਤੁਹਾਡਾ ਦਿਲ ਬਧੇਰੇ ਲੱਗੇਗਾ। ਇਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ।
ਇਹ ਬਹੁਤ ਵੱਡੀ ਗੱਲ ਹੋ ਗਈ। ਇਸ ਦੇ ਵਿੱਚ ਰੰਗ ਬਹੁਤ ਹੀ ਸੁੰਦਰ ਖਿਲਣਗੇ ਔਰ ਰੰਗ ਜਿਹੜੇ ਸੁੰਦਰ ਖਿਲਣਗੇ ਸੰਸਾਰ ਤੋਂ ਦੇਖ ਕੇ ਹੀ ਓਦਾਂ ਹੀ ਅਲੋਪ ਹੋ ਕਿੱਦਾਂ ਕਹਿਣਗੇ ਮਸਤ ਹੋ ਜਾਏਗਾ। ਉਹ ਕਹੇਗਾ ਕਿ ਕੱਲ ਇਹ ਦਰਬਾਰ ਕੀ ਸੀ, ਅੱਜ ਕਿੱਥੇ ਆ, ਅੱਜ ਕੀ ਕਰ ਰਿਹਾ। ਸੋ ਆਪਾਂ ਕਦੀ ਜ਼ਿਕਰ ਕਰਿਆ ਕਰਦੇ ਸਾਂ ਕਿ ਸਾਹ ਸੰਗਤ ਜੀ ਅਸੀਂ ਸੇਵਾ ਤੁਹਾਡੇ ਪਾਸੋਂ ਲੈਣੀ ਹੈ। ਸੋ ਉਹ ਵਕਤ ਸੇਵਾ ਦਾ ਹੁਣ ਤੁਸੀਂ ਦੇਖ ਲਓ ਕਿਸ ਤਰ੍ਹਾਂ ਉਸ ਤੇ ਪੱਕੇ ਰਹਿਣਾ। ਉਸ ਵਕਤ ਦੇ ਉੱਤੇ ਸੰਸਾਰ ਦੇ ਲੋਭ ਦੇ ਵਿੱਚ ਪੱਕੇ ਰਹਿਣਾ ਜਾਂ ਪਰਮਾਤਮਾ ਦੇ ਲੋਭ ਦੇ ਵਿੱਚ ਪੱਕੇ ਰਹਿਣਾ, ਅੱਜ ਫੈਸਲੇ ਕਰਕੇ ਚਲੇ ਜਾਵਾਂ। ਅੱਜ ਤੋਂ ਰੰਗ ਚੜ੍ਹਨੇ ਵਧੇਰੇ ਸ਼ੁਰੂ ਹੋ ਜਾਣੇ ਹਨ। ਜਿੰਨੇ ਬਿਮਾਰ ਹਨ ਉਹ ਜਿੰਨਾ ਜ਼ਿਆਦਾ ਸਿਮਰਨ ਕਰਨਗੇ ਧੰਨ ਗੁਰੂ ਨਾਨਕ ਦਾ, ਜਿੰਨਾ ਜ਼ਿਆਦਾ ਅੰਮ੍ਰਿਤ ਦਾ ਸੇਵਨ ਕਰਨਗੇ, ਜਿੰਨਾ ਜ਼ਿਆਦਾ ਕੇਸਾਂ ਦੇ ਵਿੱਚ ਤੇਲ ਪਾਉਣਗੇ ਧੰਨ ਗੁਰੂ ਨਾਨਕ ਕਰਕੇ ਉਹਨਾਂ ਦੇ ਚਰਨਾਂ ਧਿਆਨ ਕਰਕੇ ਉਹਨੀ ਛੇਤੀ ਰਾਜੀ ਹੋ ਜਾਣਗੇ, ਉਹਨਾਂ 'ਤੇ ਰਹਿਮਤ ਹੋ ਜਾਏਗੀ ਔਰ ਜ਼ਰੂਰ ਹੋ ਜਾਏਗੀ। ਔਰ ਉਹਨਾਂ ਦੇ ਜੇ ਆਪ ਨਹੀਂ ਕਰ ਸਕਦੇ ਤੁਸੀਂ ਕਰਨਾ ਹੈ, ਤੁਸੀਂ ਉਹਨਾਂ ਨੂੰ ਮਦਦ ਦੇਣੀ ਹੈ। ਕਿਉਂ? ਉਹਨਾਂ ਦੇ ਅੰਦਰ ਜਿਹੜੇ ਅਵਸਥਾ ਬਣ ਗਈ ਹੈ ਉਹ ਉਹਨਾਂ ਨੂੰ ਕਰਨ ਨਹੀਂ ਦੇ ਰਹੇ ਔਰ ਤੁਸੀਂ ਉਹਨਾਂ ਦੀ ਮਦਦ ਕਰਨੀ ਹੈ ਔਰ ਪਿਆਰ ਨਾਲ ਮਦਦ ਕਰਨੀ ਹੈ ਤੇ ਤੁਸੀਂ ਸਹੇਲੇ ਬਣ ਜਾਓ। ਇਸ ਸੰਸਾਰ ਦੇ ਵਿੱਚ ਆਪ ਸੁਖੀ ਰਹੋ ਤੇ ਦੂਜਿਆਂ ਨੂੰ ਸਹੇਲੇ ਕਰ ਦਿਓ, ਇਹਦੇ ਵਰਗਾ ਉਨੀ ਕੋਈ ਨਹੀਂ। ਅਸੀਂ ਉਸ ਦਿਨ ਕੱਟ ਸ਼ੋਟ ਕਰ ਰਹੇ ਹਾਂ, ਕਈ ਕੁਛ ਕਰਨਾ ਹੈ। ਸੋ ਤੁਸੀਂ ਹੁਮ ਹੁਮ ਆ ਕੇ ਵਕਤ ਸਿਰਾ ਜਾਓਗੇ ਤੇ ਬੜੀ ਖੁਸ਼ੀ ਹੋ ਜਾਏਗੀ ਤੇ ਆਪ ਜੀ ਨੂੰ ਜਿਹੜੇ ਪਿਛਲੇ ਹਫ਼ਤੇ ਦੋ ਪ੍ਰੋਗਰਾਮ ਦੱਸੇ ਸਨ ਉਹਨਾਂ ਬਾਰੇ ਮੈਂ ਫਿਰ ਇਤਲਾਹ ਦੇ ਦਿਆਂ। ਤੁਸੀਂ ਲੋਕਾਂ ਨੇ 31-12 ਨੂੰ 12:30 ਵਜੇ ਬੱਸ ਇੱਥੋਂ ਦੁਪਹਿਰ ਨੂੰ ਚੱਲ ਪੈਣੀ ਹੈ, ਚਲੇ ਜਾਣਾ ਹੈ ਕਿਉਂਕਿ ਧੁੰਦ ਦਾ ਸਮਾਂ ਹੋਣਾ ਤੇ ਜੇ ਤੁਸੀਂ ਰਾਤ ਨੂੰ ਗਏ ਤੁਹਾਡੀ ਬੱਸ ਨਹੀਂ ਪਹੁੰਚ ਸਕੇਗੀ ਇਨ ਟਾਈਮ, ਕਿਉਂਕਿ ਸਾਨੂੰ ਵੀ 10-11 ਘੰਟੇ ਲੱਗੇ ਸਨ ਡੇਰਾ ਸਾਹਿਬ ਪਹੁੰਚਣ ਔਰ ਹਰ ਮਿੰਟ ਮਿੰਟ 'ਤੇ ਖਤਰਾ ਸੀ ਕਿ ਕਿਸੇ ਨੂੰ ਟੱਕਰ ਨਾ ਮਾਰੀਏ, ਕਿਤੇ ਸਾਡੀ ਗੱਡੀ ਨਾ ਉਲਟ ਜਾਏ, ਕਿਤੇ ਅਸੀਂ ਇੱਧਰ ਨੱਡੀ ਰੇਲ ਨਾ ਹੋ ਜਾਈਏ, ਜੇ ਇੱਧਰ ਨਾ ਹੋ ਜਾਈਏ, ਬਹੁਤ ਖਤਰਨਾਕ। ਪਰ ਉੱਥੇ ਤੁਸੀਂ ਰਾਤੀ ਪਹੁੰਚੋਗੇ ਔਰ ਉੱਥੋਂ ਮੈਨੂੰ ਸਮਝ ਆਏ ਕੀ ਲਿਖਿਆ ਰਾਏਗੁਰ ਉੱਥੇ 3-1 ਜਿਹੜਾ ਇੱਥੇ ਤੁਸੀਂ ਆ ਜਾਣਾ, 3 ਤਰੀਕ ਨੂੰ ਵਾਪਸੀ ਤੁਹਾਡੀ ਇੱਥੇ ਹੋ ਜਾਣੀ ਹੈ, ਇੱਥੇ ਆ ਜਾਓਗੇ। ਔਰ ਉਹਨਾਂ ਦੇ ਪਾਠੀ ਹਨ, ਉਹਨਾਂ ਦਾ ਕਿਰਾਇਆ 175 ਐਜ ਯੂਜਲ ਹੈ, ਬਾਕੀ ਟੈਕਸ ਵੈਕਸ ਦਰਬਾਰ ਦੇਗਾ। ਅਤੇ ਜਿਹਨਾਂ ਨੂੰ ਹੋਰ ਰੰਗ ਲੈਣ ਜਾਣਾ, ਜਿਹਨਾਂ ਨੂੰ ਸੱਚੇ ਪਾਤਸ਼ਾਹ ਦੀ ਰਹਿਮਤ ਲੈਣ ਜਾਣਾ, ਪਰ ਉਸ ਯਾਤਰਾ ਦੇ ਨਾਲ ਕਦਮਾਂ ਭਰਨੀਆਂ ਹਨ, ਉਹਨਾਂ ਦੇ ਪਹਿਲਾਂ ਜਿਵੇਂ ਕਿਰਾਇਆ ਹੈ ਪਹਿਲੇ ਅਸੀਂ 325 ਚਾਰਜ ਕੀਤਾ ਸੀਗਾ, ਇੰਨਾ ਕੀ ਲੱਗਦਾ, ਜਿੰਨਾ ਕੁ ਲੱਗੇਗਾ ਉਨਾ ਕੀ ਅਸੀਂ ਲੈਣਾ ਹੈ ਸੀਰਤ ਦੇ ਵਿੱਚੋਂ। ਸਾਡੇ ਦਰਬਾਰ ਤੁਹਾਨੂੰ ਪਤਾ ਵੀ ਅਸੀਂ ਫਾਇਦਾ ਨਹੀਂ ਉਠਾਉਂਦੇ, ਇੱਦਾਂ ਦੀਆਂ ਜਿਹੜੀਆਂ ਯਾਤਰਾ ਹੋਇਆ ਕਰਦੀਆਂ ਹਨ ਜਿੱਥੇ ਸੇਵਾ ਦਾਨ ਦਾ ਕੰਮ ਹੋਇਆ ਕਰਦਾ ਹੈ ਉੱਥੇ ਅਸੀਂ ਜ਼ਰੂਰ ਉਹਨਾਂ ਨੂੰ ਵਧੋ ਵਧੀ ਵੀ ਲੈ ਜਾਂਦੇ ਹਾਂ ਤਾਂ ਕਿ ਉਹਨਾਂ ਦੇ ਹੱਥੋਂ ਸਹਿਜ ਸਵਾਦਕ ਹੀ ਦਾਨ ਹੋ ਜਾਏ। ਅਤੇ ਬਾਕੀ ਡੇਰੇ ਬਾਬਾ ਪ੍ਰਤਾਪ ਸਿੰਘ ਦੀ ਜਿਹੜੀ ਯਾਤਰਾ ਹੈ ਉਸੀ 23 ਤਰੀਕ ਨੂੰ ਇੱਥੋਂ ਜਾਣਾ ਹੈ। ਫਿਲਹਾਲ ਸਾਰੇ ਪ੍ਰੋਗਰਾਮ ਪਹਿਲੀ ਪੂਰਨਮਾਸ਼ੀ 1 ਮਾਰਚ ਦੀ ਪੂਰਨਮਾਸ਼ੀ ਦੇ ਅਨੁਕੂਲ ਬਣੇ ਹੋਏ ਹਨ। ਇੱਥੋਂ ਅਸੀਂ 23 ਨੂੰ ਜਾਵਾਂਗੇ, 24 ਸਵੇਰੇ ਪਹੁੰਚਾਂਗੇ ਅਤੇ 25, 26, 27, 28 ਅਤੇ 1 ਅਸੀਂ ਲੰਗਰ ਕਰਕੇ ਅਸੀਂ 1 ਤਰੀਕ ਨੂੰ ਬੋੜੇ ਪਾ ਦਿਆਂਗੇ ਅਤੇ ਅਸੀਂ ਇੱਥੇ ਆ ਜਾਵਾਂਗੇ ਅਤੇ
ਅਰਾਈਵਲ ਦੋ ਹਾਂ ਦੋ ਦੋ ਨੂੰ ਸਵੇਰੇ ਅਸੀਂ ਇੱਥੇ ਆ ਜਾਵਾਂਗੇ। ਉੱਥੇ ਦਾ ਫੇਅਰ ਜਿਹੜਾ ਹੈ ਉਹ ਫਲੈਕਚੁਏਟ ਕਰ ਰਿਹਾ ਹੈ, ਅਜੇ ਸਾਨੂੰ ਪੱਕਾ ਨਹੀਂ ਪਤਾ ਲੱਗਾ। ਲਾਸਟ ਟਾਈਮ 450 ਰੁਪਇਆ ਲਿਆ ਸੀਗਾ ਤੇ ਇਸ ਸਾਲ ਮੈਂ ਸਮਝਦਾ ਕਿ ਜ਼ਰੂਰ ਕਿਰਾਇਆ ਜ਼ਿਆਦਾ ਵਧੇਗਾ। ਔਰ ਤੁਸੀਂ ਆਪਣਾ ਇਹਦਾ ਮਾਰਜਿਨ 450 ਔਰ 500 ਦੇ ਦਰਮਿਆਨ ਕੋਈ ਫਿਕਰ ਰੱਖ ਲਓ, ਸਾਂਝੀ ਜਿਹੀ ਫਿਕਰ। ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਘੱਟ ਤੋਂ ਘੱਟ ਖਰਚਾ ਪਵੇ, ਔਰ ਬੱਸਾਂ ਵਾਲਿਆਂ ਨੂੰ ਅਸੀਂ ਇਹ ਕਹਾਂਗੇ ਕਿ ਵੀ ਤੁਸੀਂ ਕਿੰਨੀ ਛੋਟ ਕਰ ਸਕਦੇ ਹੋ, ਉਹ ਵੀ ਸਭ ਦੇਖਾਂਗੇ। ਪਰ ਸਾਡੇ ਮਨ ਦੀ ਹਸਰਤ ਇਹ ਜ਼ਰੂਰ ਹੈ ਕਿ ਇਹ ਜਿਹੜੀ ਇੱਕ ਹੋਲੀ ਹੈ ਇਹਦੇ ਵਰਗੀ ਅਗਲੀ ਹੋਲੀ ਭਰਨੀ ਹੈ ਜਾਂ ਨਹੀਂ ਭਰਨੀ ਇਹ ਮੈਂ ਨਹੀਂ ਕਹਿ ਸਕਦਾ। ਇਸ ਸਮੇਂ ਵਰਗੀ ਜੋ ਤੁਹਾਡੀ ਸੇਵਾ ਹੈ ਉਹਦੇ ਬਾਰੇ ਵੀ ਮੈਂ ਨਹੀਂ ਕੁਛ ਕਹਿ ਸਕਦਾ, ਕਿਉਂ ਇਹ ਜਿਹੜੇ ਪੈਰ ਦਿਨੋ ਦਿਨ ਸਮੇਂ ਦੇ ਵਿੱਚ ਤੁਰਿਆ ਚੱਲਿਆ ਆ ਰਿਹਾ ਹੈ। ਔਰ ਜਿਸ ਵੇਲੇ ਅਕਾਲ ਪੁਰਖ ਨੂੰ ਇਹ ਨਾ ਮਨਜ਼ੂਰ ਹੋ ਜਾਣਾ ਕਿ ਗੰਦ ਕੱਢ ਹੀ ਦਈਏ, ਹੁਣ ਇਹ ਰੱਖਣਾ ਨਹੀਂ ਰੱਖਣਾ ਮਨਜ਼ੂਰ ਹੋ ਜਾਣਾ ਤੇ ਉਹਨਾਂ ਨੇ ਗੱਡੀ ਚਲਾ ਦੇਣੀ ਹੈ, ਪਰ ਉਸ ਦੇ ਵਿੱਚ ਬਹੁਤ ਨੁਕਸਾਨ ਹੋਣਾ ਹੈ। ਔਰ ਇਹ ਜਿਹੜੇ ਦਿਨ ਹਨ ਮਹੀਨਾ ਦੋ ਮਹੀਨੇ ਜਿਹੜੇ ਤੁਹਾਡੇ, ਇਹ ਰੱਜ ਕੇ ਤੁਸੀਂ ਸਿਮਰਨ ਕਰ ਲਓ, ਰੱਜ ਕੇ ਸੇਵਾ ਕਰ ਲਓ। ਔਰ ਰੱਜ ਕੇ ਪਿਆਰ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਪਾਲੋ, ਰੱਜ ਕੇ ਹੀ ਪਾਲੋ, ਰੱਜ ਕੇ ਪਾਲੋ। ਮੈਂ ਵੀ ਤੁਹਾਡੇ ਵਾਸਤੇ ਬੇਨਤੀਆਂ ਕਰ ਰਿਹਾ, ਮਾਂ ਜੀ ਨੂੰ ਕੁਝ ਦਿੱਤਾ ਵੀ ਹੈ ਤਾਂ ਕਿ ਪਿਛਲੇ ਸਮੇਂ ਨਾਲੋਂ ਜ਼ਿਆਦਾ ਤੁਹਾਨੂੰ ਪਿਆਰ ਉਭਰੇ। ਸੋ ਇਹ ਜਦ ਤੁਸੀਂ ਇਹ ਹਿਸਾਬ ਚ ਆ ਜਾਓਗੇ ਤੇ ਸਾਨੂੰ ਬੜੀ ਖੁਸ਼ੀ ਹੋ ਜਾਣੀ ਹੈ। ਸਾਹਿਬਾਨ ਦੇ ਦਸਮੇਸ਼ ਪਤਾ ਜੀ ਮੈਂ ਜਿਵੇਂ ਦੱਸ ਚੁੱਕਾ ਹੈ, ਉਹਨਾਂ ਦੇ ਅਖੰਡ ਪਾਠ ਸਾਹਿਬ ਅਸੀਂ 22 ਨੂੰ ਰੱਖਣੇ ਹਨ, 24 ਨੂੰ ਉਹਨੇ ਭੋਗ ਪੈਣੇ ਹਨ। ਤੁਹਾਨੂੰ ਪਾਠੀ ਬਹੁਤ ਚਾਹੀਦੇ ਹਨ, ਪਰ ਜਿਹੜਾ ਘਰ ਵਿਹਲਾ ਬੰਦਾ ਬੈਠਾ ਬਿਸ਼ੱਕ ਆ ਜਾਵੇ ਸਾਡੇ ਕੋਲ, ਉਹ 3 ਦਿਨ ਸਾਡੇ ਕੋਲ ਰਹਿ ਅਸੀਂ ਉਹਨੂੰ ਬਿਸਤਰਾ ਵੀ ਦਿਆਂਗੇ, ਜਗ੍ਹਾ ਵੀ ਰਹਿਣ ਵਾਸਤੇ ਦਿਆਂਗੇ, ਲੰਗਰ ਜਿਸ ਪ੍ਰਕਾਰ ਦਾ ਕਹੇਗਾ ਉਹਨੂੰ ਲੰਗਰ ਮਿਲੇਗਾ। ਅਸੀਂ ਵੀ ਉਹਨਾਂ ਦੀ ਸੇਵਾ ਕਰਨਾ ਚਾਹੁੰਦੇ ਹਾਂ। ਸਾਡੇ ਮਨ ਦੀ ਚਾਹ ਹੈ ਕਿ ਜਿਹੜੇ ਪਾਠ ਕਰਨ, ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਗਾਇਨ ਕਰਨ, ਅਸੀਂ ਤਾਂ ਨਹੀਂ ਗਾਇਨ ਕਰ ਸਕਦੇ, ਅਸੀਂ ਉਹਨਾਂ ਦੀ ਸੇਵਾ ਕਰਕੇ ਥੋੜਾ ਬਹੁਤ ਲਾਭ ਲੈ ਲਈਏ, ਇਹ ਸਾਡੇ ਮਨ ਦੀ ਵੀ ਹਸਰਤ ਹੈ। ਸੋ ਜਿੰਨੇ ਵੱਧ ਤੋਂ ਵੱਧ ਪਾਠੀ ਆ ਸਕਦੇ ਆ ਜਾਓ, ਅਸੀਂ ਤੁਹਾਡੇ ਇਸ਼ਨਾਨ ਗਰਮ ਘਰ ਪਾਣੀ ਦਾ ਵੀ ਬੰਦੋਬਸਤ ਕਰ ਦਿਆਂਗੇ, ਕੋਸ਼ਿਸ਼ ਕਰਾਂਗੇ। ਔਰ 24 ਤੋਂ ਬਾਅਦ ਫਿਰ 27 ਤਰੀਕ ਦਾ ਦਰਬਾਰ ਅਸੀਂ ਰੱਖਿਆ ਹੈ, ਫਿਰ ਅਸੀਂ 27 ਤਰੀਕ ਦਾ ਦਰਬਾਰ ਰੱਖਿਆ। ਕਿਉਂ? ਪਿਛਲੇ ਹਫ਼ਤੇ ਦਰਬਾਰ ਸੀ, ਇਸ ਹਫ਼ਤੇ ਦਰਬਾਰ ਹੈ, 24 ਨੂੰ ਦਰਬਾਰ ਹੈ, 27 ਨੂੰ ਫਿਰ ਦਰਬਾਰ ਹੈ। ਘੱਟਾ 1, 2, 3, 4, 5 ਇਕੱਠੇ ਕਰਦੇ, ਜਿਸ ਸਮੇਂ ਕਿਸੇ ਚੀਜ਼ ਦੀ ਅਵਸ਼ਕਤਾ ਬਹੁਤ ਲਾਜ਼ਮ ਹੋ ਜਾਂਦੀ ਹੈ ਔਰ ਉਸ ਤੋਂ ਬਗੈਰ ਨਹੀਂ ਕੋਈ ਚਾਰਾ, ਤੇ ਉਸਨੂੰ ਜਿੰਨਾ ਵੀ ਅਸੀਂ ਨਜ਼ਦੀਕ ਲਿਆ ਸਕਦੇ ਹੁੰਦੇ ਹਾਂ ਲਿਆਉਂਦੇ ਹਾਂ। ਇਹ ਜਿਹੜੀ ਅਵਸਥਾ ਹੈ ਇਹ ਅਸੀਂ ਜਿੰਨੀ ਵੀ ਨਜ਼ਦੀਕ ਲਿਆਵਾਂਗੇ ਉਨੀ ਥੋੜੀ ਹੈ। ਕਿਉਂ? ਅਸੀਂ ਤੁਹਾਡੇ ਅਕਾਲ ਪੁਰਖ ਦੇ ਚਰਨਾਂ ਦੀ ਹਾਜ਼ਰੀ ਵਿੱਚ ਬੇਨਤੀਆਂ ਕਰਦੇ ਹਾਂ ਕਿ ਵੀ ਸਮਾਂ ਪੈੜਾ ਆ ਗਿਆ, ਇਹ ਹੋ ਗਿਆ, ਇਹ ਹੋ ਗਿਆ, ਇਹ ਹੋਣਾ, ਇਹ ਹੋਣਾ। ਜੇ ਪੈੜਾ ਹੋਣਾ ਸਾਨੂੰ ਪਤਾ ਹੈ, ਸਾਨੂੰ ਹਿੰਟ ਸਾਰੇ ਆ ਕਿ ਅਸੀਂ ਪੈੜੇ ਸਮੇਂ ਨੂੰ ਪਰੇ ਕਿਉਂ ਲਾ ਕੇ ਸੁੱਟ ਦਈਏ, ਅਸੀਂ ਇੱਕ ਪਹਾੜ ਕਿਉਂ ਬਣ ਜਾਈਏ ਉਹਦੇ ਵਾਸਤੇ, ਪਹਾੜ ਬਣ ਕੇ ਉਹਨੂੰ ਤਕਾ ਦੇ ਕੇ ਪਿੱਛੇ ਮਾਰੀਏ,
ਅਸੀਂ ਆਪ ਸੇਫ ਰਹੀਏ ਉਹ ਜਿੱਧਰ ਮਰਜ਼ੀ ਜਾਵੇ। ਅਸੀਂ ਇਹ ਅਵਸਥਾ ਕਰਨੀ ਹੈ, ਅਸੀਂ ਇਹ ਅਵਸਥਾ ਬਣਾਉਣੀ ਹੈ ਔਰ ਤੁਹਾਡੇ ਬਹੁਤ ਸਾਰੇ ਸੰਗੀ ਸਾਥੀ ਹੋਰ ਵੀ ਆ ਜਾਣੇ ਆ। ਕਿਉਂ ਇਸ ਦਰਬਾਰ ਦੀ ਇਸ ਵੇਲੇ ਜਿਹੜੀ ਮਹੱਤਤਾ ਹੈ, ਸ਼ੋਭਾ ਹੈ, ਇੰਪੋਰਟੈਂਸ ਹੈ, ਇਹ ਦਿਨੋ ਦਿਨ ਵੱਧ ਰਹੀ ਹੈ। ਜੇ ਇਹ ਦਿਨੋ ਦਿਨ ਵੱਧ ਰਹੀ ਹੈ ਤੇ ਇੱਥੇ ਜਿਹੜੀ ਸੇਵਾ ਦਾ ਪ੍ਰਵਾਹ ਹੈ ਉਹ ਸੱਚਾਈ ਨਾਲ ਚੱਲ ਰਿਹਾ ਹੈ, ਨਿਸ਼ਕਾਮ ਚੱਲ ਰਿਹਾ ਹੈ ਔਰ ਬੜੇ ਪਿਆਰ ਨਾਲ ਚੱਲ ਰਿਹਾ ਹੈ ਔਰ ਵੰਡ ਕੇ ਖਾਣ ਵਾਲਾ ਚੱਲ ਰਿਹਾ ਹੈ। ਇੱਥੇ ਵਿਪਰਨ ਵਾਲੀ ਕੋਈ ਗੱਲ ਨਹੀਂ ਹੈ, ਇੱਥੇ ਤੁਹਾਡੇ ਪਾਸੋਂ ਕੋਈ ਮਟੀਰੀਅਲਿਸਟਿਕ ਵੈਲਥ ਲੈਣ ਦੀ ਕੋਈ ਕੋਈ ਚਾਹ ਨਹੀਂ ਹੈ, ਅਸੀਂ ਦਿੰਦੇ ਆਪ ਦਿੰਦੇ ਹਾਂ। ਜਿਹੜੇ ਤੁਹਾਡੇ ਕੰਮ ਛੇੜੇ ਹੋਏ ਆ ਅਸੀਂ ਬੇਨਤੀਆਂ ਕਰਦੇ ਹਾਂ ਅਕਾਲ ਪੁਰਖ ਦੇ ਚਰਨਾਂ ਚ, ਪਾਤਸ਼ਾਹ ਇਹਨਾਂ ਤੇ ਰਹਿਮ ਕਰੋ। ਜਿਹੜੇ ਬਿਮਾਰ ਹੈ ਉਹਨਾਂ ਵਾਸਤੇ ਅਸੀਂ ਬੇਨਤੀਆਂ ਕਰਦੇ ਹਾਂ ਇਹਨਾਂ ਤੇ ਰਹਿਮ ਕਰੋ। ਤੇ ਬਾਕੀ ਤਾਂ ਤੁਸੀਂ ਇੱਧਰ ਉੱਧਰ ਜਾ ਕੇ ਪਤਾ ਨਹੀਂ ਕੀ ਕੁਛ ਗਵਾਉਣਾ, ਕਿੰਨਾ ਕੁਛ ਗਵਾ ਲਿਆ ਹੋਏਗਾ, ਲੇਕਿਨ ਅਸੀਂ ਨਹੀਂ ਤੁਹਾਨੂੰ ਗਵਾਉਣ ਦੇਣਾ। ਅਸੀਂ ਤੁਹਾਨੂੰ ਉਸ ਅਵਸਥਾ ਉਸ ਰਾਹ ਦੇ ਉੱਤੇ ਲੈ ਜਾਣਾ ਹੈ ਜਿੱਥੇ ਕਿ ਸੱਚਾਈ ਔਰ ਪਿਆਰ ਔਰ ਸੇਵਾ ਦਾ ਰੰਗ ਹੈ। ਇਹ ਤਿੰਨ ਰੰਗ ਇਕੱਠੇ ਹੋ ਜਾਣਗੇ ਤੇ ਸਾਨੂੰ ਫਾਇਦਾ ਹੋਣਾ ਸ਼ੁਰੂ ਹੋ ਜਾਏਗਾ। ਸੋ ਅੱਜ ਮੇਰਾ ਦਿਲ ਕਰਦਾ ਮੈਂ ਸਿਮਰਨ ਕਰਾਉਣਾ, ਮੈਂ ਸਰਦਾਰ ਸੁਰਿੰਦਰ ਸਿੰਘ ਉਹਨਾਂ ਨੂੰ ਬੇਨਤੀ ਕੀਤੀ ਵੀ ਹੈ ਤੇ ਜੇ ਤੁਸੀਂ ਮੇਰੇ ਨਾਲ ਐਗਰੀ ਕਰੋ 10-15 ਮਿੰਟ ਜ਼ਰੂਰ ਉਹਨਾਂ ਦੇ ਚਰਨਾਂ ਚ ਆਪਾਂ ਧਿਆਨ ਲਾ ਲਈਏ। ਸਰਦਾਰ ਸੁਰਿੰਦਰ ਸਿੰਘ ਹੋਣੀ ਗਾਇਨ ਕਰਨਗੇ ਸ਼ਬਦ ਧੰਨ ਗੁਰੂ ਨਾਨਕ, ਔਰ ਤੁਸੀਂ ਸਾਰੀ ਸੰਗਤ ਕੱਸ ਕੇ ਹਰ ਬੰਦਾ ਇਸ ਸ਼ਬਦ ਦਾ ਗਾਇਨ ਕਰੇ ਔਰ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਨਿਮਰਤਾ। ਤੁਹਾਡੀ ਜਿਹੜੀ ਮੁੰਡੀਆਂ ਹਨ ਉਹ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਪਈਆਂ ਹੋਣ, ਨੋਟ ਦਰ ਚੁੱਕੀਆਂ ਹੋਣ, ਉਹਨਾਂ ਦੇ ਚਰਨਾਂ ਦੇ ਉੱਤੇ ਡਿੱਗੀਆਂ ਹੋਣ। ਤੁਹਾਡੇ ਜਿਹੜੇ ਪਿਆਰ ਦੇ ਹਿੰਦੂ ਹਨ, ਤੁਹਾਡੀ ਜਿਹੜੀ ਸਰੀਰ ਦੀ ਨਿਗਦੀ ਹਵਾ ਗਰਮ ਹਵਾ ਉਹਨਾਂ ਦੇ ਚਰਨਾਂ ਨੂੰ ਟੁੰਬੇ ਟੁੰਬੇ ਤਾਂ ਕਿ ਤੁਹਾਨੂੰ ਉਹ ਵਧੇਰੇ ਰਹਿਮਤ ਕਰੇ। ਸੋ ਇਹ ਮੇਰੀ ਬੇਨਤੀ ਹੈ, ਜਿਹੜੇ ਸਰਦਾਰ ਮਨਵਿੰਦਰ ਸਿੰਘ ਨੂੰ ਬੇਨਤੀ ਕਰਾਂਗੇ ਉਹ ਕੁਛ ਇੱਕ ਅੱਧਾ ਸਾਨੂੰ ਚਾਹੇ ਸ਼ਬਦ ਸੁਣਾ ਦੇਣ ਚਾਹੇ ਜੋ ਵੀ ਉਹਨਾਂ ਦੀ ਇੱਛਾ। ਸਾਨੂੰ ਕੋਈ ਜਲਦੀ ਨਹੀਂ, ਅੱਜ ਅਸੀਂ ਪ੍ਰਭਾਤ ਫੇਰੀਆਂ ਸ਼ੁਰੂ ਕਰਤੀਆਂ, ਅਸੀਂ ਇੱਥੇ ਦਰਬਾਰ ਚ ਰੱਖਣੀ ਆ ਤੇ ਰੰਗ ਨਰਾਲਾ ਜਿਵੇਂ ਹੁਕਮ ਹੈ ਅਕਾਲ ਪੁਰਖ ਦਾ ਉਸੇ ਤਰ੍ਹਾਂ ਚੱਲ ਰਿਹਾ ਹੈ। ਔਰ ਇਹ ਸਭ ਚੀਜ਼ ਬੜੇ ਸੁਚੱਜੇ ਢੰਗ ਦੇ ਨਾਲ, ਬੜੇ ਆਲਾ ਢੰਗ ਦੇ ਨਾਲ, ਬੜੇ ਤਰਤੀਬ ਦੇ ਨਾਲ ਸਭ ਚੱਲ ਰਹੀ ਹੈ। ਸੋ ਮੈਂ ਪਹਿਲਾਂ ਸਿੰਦਰ ਸਿੰਘ ਵਾਲਾ ਨੂੰ ਬੇਨਤੀ ਕਰਾਂਗਾ, ਮਲਵਿੰਦਰ ਸਿੰਘ ਹੋਣੀ ਆਪਣਾ ਤਿਆਰ ਤੂਰ ਹੋ ਜਾਣ, 10 ਮਿੰਟ ਸਾਨੂੰ ਦੇਣ ਤੇ ਫਿਰ ਉਹਨਾਂ ਤੋਂ ਬਾਅਦ ਇਹ ਸ਼ੁਰੂ ਹੋ ਜਾਣ। ਤੇ ਸਰਦਾਰ ਸੁਰਿੰਦਰ ਸਿੰਘ ਜੀ ਮੈਂ ਬੇਨਤੀ ਕਰਾਂ ਆਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਜ਼ਰੂਰ, ਤੁਹਾਡੇ ਮਨ ਦੀ ਜਿਹੜੀ ਦੁਬਤਾ ਰਹਿ ਗਈ ਹੈ ਉਹ ਇਹ ਹੈ ਕਿ ਤੁਸੀਂ ਜਿੰਨੇ ਵੀ ਘਾਟ ਵਾਲੇ ਬੰਦੇ ਆਏ ਹੋ ਉਹ ਤੁਹਾਡੀਆਂ ਘਾਟਾਂ ਪੂਰੀਆਂ ਕਰਨਗੇ ਸਤਿਗੁਰੂ। ਇਹ ਨਾ ਕਿ ਨਹੀਂ ਹੋਣੀਆਂ, ਤੁਹਾਨੂੰ ਇਗਨੋਰ ਕੀਤਾ, ਤੁਸੀਂ ਸਾਡੇ ਨਾਲ ਇਹ ਸਹਿਯੋਗ ਦਿਓ ਤੇ ਆਪਾਂ ਹਰੇ ਹੋ ਸਕਦੇ ਹਾਂ, ਸਮਝ ਗਏ ਨੀ, ਤੇ ਆਪਾਂ ਹਰੇ ਹੋ ਸਕਦੇ ਹਾਂ। ਜੇ ਸੁੱਕੇ ਵੀ ਹੈ ਤਾਂ ਵੀ ਹਰੇ ਹੋ ਸਕਦੇ ਹਾਂ। ਇਹ ਚੀਜ਼ਾਂ ਇਸ ਦਰਬਾਰ ਦੇ ਵਿੱਚ ਹੋਣੀਆਂ, ਅਵਸ਼ ਹੋਣੀਆਂ, ਵਿਸ਼ੇਸ਼ ਕਰਕੇ ਹੋਣੀਆਂ। ਇਸ ਦਰਬਾਰ ਨੇ ਉੱਠਣਾ ਹੀ ਤਾਂ ਹੈ ਜਿਸ ਵੇਲੇ ਇਹ ਅਣਹੋਣੀਆਂ ਚੀਜ਼ਾਂ ਇੱਥੋਂ ਹੋਣੀਆਂ, ਉਹ ਕਾਹਦੇ ਨਾਲ ਹੋਣੀਆਂ, ਇਹ ਤੁਹਾਡੇ ਸਿਮਰਨ ਦੇ ਪਿਆਰ ਦੇ ਨਾਲ। ਸੋ ਹੁਣ ਆਪਾਂ ਸਾਰੇ ਸਿਮਰਨ ਕਰੀਏ। ਇਹ ਸਿਮਰਨ ਬੜੇ ਸੁਚੱਜੇ ਢੰਗ ਨਾਲ ਕਰਨਾ ਹੈ, ਪਿਆਰ ਨਾਲ ਕਰਨਾ ਹੈ। ਮੈਂ ਆਪ ਜੀ ਪਾਸੋਂ ਛੁੱਟੀ ਲਵਾਂ। ਵਾਹਿਗੁਰੂ ਜੀ ਕਾ ਖਾਲਸਾ,
वाहिगुरु जी की फतेह। तन गुरु नानक, तन गुरु नानक, तन Thank you.
धन गुरु नानक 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 धन गुरु नानक
तन गुरु नानक बोले सो न्यार।